दरबार दी हाजरी भरन दस भाग बख्शिश किया है। बहुतिया नूं शायद ना पता होवे अज तो नानक साई संमत 553 नवें साल की आरंभता हो रही है। गुरसिख मर्यादा के मुताबिक गुरमत मर्यादा के मुताबिक गुरसिखा का संसारक तौर पर जी विचारीए अज तो नवा साल प्रारंभ है। अमृतमई बाणी श्री आनंद साहब विच धन गुरु अमरदास साहब पातशाह जी आखते गुर चरण लागे दिन सुपागे। जिहड़ा गुरु दे चरणां दे नाल जुड़ जांदा है समझ लैणा उहदे सारे दिन सुपागे। जिहड़ा आरंभ तां अपने जीवन दी अपने दिन दी गुरु दे चरणां दे विचों करदा है उहदे लई उह दिन सुपागा है। देसी महीनों के हिसाब नाल जिथे अज चेत महीने की प्रारंभता है अज तो नवा वरा भी आरंभ होया है। 553 धन गुरु नानक देव पातशाह जी के प्रकाश तो यह मनिया जाता है। जिहड़ा ईसवी सन आप मनाते हैं वह ईसा मसीह तो है। पहला बिक्रमी चलती सी बिक्रमा द्वितीय तो चलती सी। उदा तो तुहानू भी बेनती करांगा जतन करिया करो जदों अपने घर बच्चों के विच बैठते हो इन्हां गल्लां दा जिक्र जरूर होवे। सानू पता तो चले ना जे अज बच्चों नू कहीए कि 553 उन्होंने नहीं पता वो तो 2021 आखणगे। गुरु नानक देव पातशाह जी के आगमन तो बाद का जिहड़ा समां है उहनू नानक शाही संमत कहा जांदा है। देसी महीने के हिसाब नाल अज तो चेत महीने की प्रारंभता है। दास वालों आप समूह संगतां नूं ते समूह प्रबंधक कमेटी वालों नानक साई संमत 553 ते नवे साल दियां बेअंत बेअंत वधाइयां। सतगुरु पातशाह जी रहमत करन साढ़े जीवन का एक एक पल। दास मंगल भी पढ़ रहा सी ना दाता जी की बाणी कहती है जालों ऐसी रीत। रीत दे अर्थ वो रोह रीति मेरे जीवन का वो कर्म। पातशाह जी कहते मैं उन्होंने अग ला दवा किड़े नू जित मैं प्यारा विसरे। जिदे विच मैनू प्रभु का नाम भुल जावे ना परमात्मा का चेता भुल जावे। सतगुरु कहते एहो जी रोह रीत नू एहो जे कर्म नू अग ला देनी चाहिए। किसी काम का नहीं। अग आप किस लाने जी वेस्ट चीज होंगी है ना बेकार इनू सुट दो। वेस्ट कागज घरे पिया पाड़ के चार टोटे करके मुड़ के अग ला दें। वेस्ट कूड़ेदान सुटते हैं। तो अज जरा चेत का महीना भी है ना सतगुरु ने उत्थे भी कह दिता एक खिन तिस बिन जीवना बिरथा जन्म जना। परमात्मा की याद तो बिना जे कोई एक पल लई भी जिंदा है कई बार तो जीवन ही लंघ जाता है। जीवन का बहुत समा लंघ जाता है पर सतगुरु कहते एक खिन। खिन पता किनू कहते जी आ अख की झपकी ये खिन हैगा। एक खिन तिस बिन जीवना बिरथा जन्म जना कहते उस इंसान का पैदा होना ही बेकार है जिहड़ा एक पल दे लई भी प्रभु परमात्मा की याद तो बिना जीता है। तो वेखो ये नहीं कि हमेशा तुसीं जपदे रहो। उहदी याद का अर्थ ही यह है जिहड़ा कुछ परमात्मा ने दिता। जिवें आपां जदों संखेप अरदास करदे ना कहने हैं ना तो दागे अरदास हमारी जियो पिंड सब तेरा आ शुकराना ही है। प्रशादा छकन लग्या शुकराना तुरन लग्या दात्या तेरी रहमत करके तुरिया यही है उहदी याद विच जीवना। जालों ऐसी रीत जित मैं प्यारा विसरै। सतगुरु कहते मैं वो कर्म नू और रौ रीति नू जेड़ी मेरे जीवन विच चलती है जिदे विच करते परमात्मा की याद नहीं मैं उन्हूं अग ला दवा। अगे कहते नानक साई भली प्रीत तेरा उही प्रेम चंगा जित साहिब सेती पत रहे। तेनू परमात्मा सच्चे सतगुरु की कृपा मिले। फिर जतन करो कि साढ़े दिन की शुरुआत ना गुरु चरणों के विचों होवे।
ਠੀਕ ਹੈ ਕਈਆਂ ਦੇ ਘਰ ਬਹੁਤ ਦੂਰ ਹੁੰਦੇ ਨੇ, ਗੁਰੂ ਚਰਨਾਂ ਦੇ ਵਿੱਚੋਂ ਇੱਦਾਂ ਵੀ ਕਹਿ ਸਕਦੇ ਹਾਂ ਸਵੇਰੇ ਗੁਰੂ ਗੁਰੂ ਜਪਦੇ ਹਾਂ ਸਾਡੇ ਜੀਵਨ ਦੀ ਆਰੰਭਤਾ ਹੋਵੇ। ਫਿਰ ਹੀ ਇਹ ਖੇਡ ਹੈ। ਅੱਜ ਜਿਵੇਂ ਸਤ ਸੰਗਤ ਨਵਾਂ ਸਾਲ ਚੜ੍ਹਦਾ ਨਾ, ਆਪਾਂ ਘਰ ਦੇ ਵਿੱਚ ਨਾ ਪੁਰਾਣਾ ਕੈਲੰਡਰ ਰੱਖਦੇ ਹਾਂ, ਜੇ ਗਲਤੀ ਦੇ ਨਾਲ ਲਿਖ ਵੀ ਦੇਈਏ ਨਾ 2000 ਵੀ ਨਹੀਂ ਇਹ ਗਲਤ ਹੈ, 21 ਹੈ, ਭਾਵ ਕਿ ਜੋ ਕੁਝ ਪਿਛਲਾ ਸੀ ਆਪਾਂ ਉਹਨੂੰ ਕੈਲੰਡਰ ਹੋਇਆ ਡਾਇਰੀ ਹੋਈ ਉਹਨੂੰ ਸੁੱਟ ਦਿੰਦੇ, ਸਭ ਕੁਝ ਨਵਾਂ। ਫਿਰ ਯਤਨ ਕਰੀਏ ਅੱਜ ਤੋਂ 553 ਨਾਨਕ ਸਾਹਿਬ ਸੰਮਤ ਆਰੰਭ ਹੋਇਆ ਸਾਲ ਦਾ ਪਹਿਲਾ ਦਿਨ ਹੈ, ਈਰਖਾ ਦਵੈਸ ਜੋ ਕੁਝ ਵੀ ਪੁਰਾਣਾ ਸੀ ਸੁੱਟ ਕੇ ਉਹ ਨਵੇਂ ਦੇ ਨਾਲ ਜੁੜ ਜਾਈਏ, ਜਿਹੜਾ ਸਦੀਵ ਬਖਸ਼ੰਦ ਹੈ, ਹਮੇਸ਼ਾ ਰਹਿਮਤ ਅਤੇ ਕਿਰਪਾ ਕਰਨ ਵਾਲਾ ਦਾਤਾ ਹੈ। ਜਿਵੇਂ ਉਹ ਕੁਝ ਬਦਲ ਦਿੰਦੇ ਆ ਨਾ, ਗੁਰਮਤ ਦਾ ਸਿਧਾਂਤ ਹੀ ਹੈ ਆਪਣੇ ਆਪ ਨੂੰ ਬਦਲਣਾ। ਆਪ ਸਵਾਰੇ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਬਦਲਣਾ, ਤੇ ਸੱਚ ਕਹਿਣਾ ਜੀ ਤੁਸੀਂ ਆਪਣੇ ਆਪ ਨੂੰ ਬਦਲ ਲੈਣਾ ਤੁਹਾਡੇ ਨਾਲ ਵਾਲੇ ਆਪਣੇ ਆਪ ਬਦਲ ਜਾਣਗੇ। ਸਾਡਾ ਯਤਨ ਇਹ ਹੈ ਕਿ ਅਸੀਂ ਦੂਜੇ ਨੂੰ ਬਦਲਣ ਦੇ ਚੱਕਰ ਦੇ ਵਿੱਚ ਆਪ ਗਲਤ ਹੋ ਜਾਂਦੇ। ਮੈਨੂੰ ਖਿਮਾ ਕਰਨਾ, ਦੂਜੇ ਨੂੰ ਬਦਲਣ ਦੇ ਚੱਕਰ ਵਿੱਚ ਅਸੀਂ ਆਪ ਗਲਤ ਹੋ ਜਾਂਦੇ। ਪਰ ਗੁਰਮਤ ਦਾ ਸਿਧਾਂਤ ਜਿਹੜਾ ਹੈ ਉਹ ਸਤਿਗੁਰੂ ਬਾਣੀ ਅੰਦਰ ਕਹਿੰਦੇ ਨੇ, ਕਬੀਰ ਸਭ ਤੇ ਖਾਮੋ ਬੁਰੇ। ਤੂੰ ਆਪਣੇ ਆਪ ਨੂੰ ਬਦਲ, ਵੇਖੋ ਫਿਰ ਇਹਨੂੰ ਹੀ ਸਤਿਗੁਰੂ ਨੇ ਕਿਹਾ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਗਾਲਿਬ ਨੇ ਤੇ ਬੜਾ ਪਿਆਰਾ ਕਿਹਾ, ਉਹ ਕਹਿੰਦਾ ਤਾਂ ਉਮਰ ਗਾਲਿਬ ਯਹੀ ਭੂਲ ਕਰਤਾ ਰਹਾ, ਧੂਲ ਥੀ ਚਿਹਰੇ ਪੇ ਔਰ ਸੀਸਾ ਸਾਫ ਕਰਤਾ ਰਹਾ। ਸ਼ੀਸ਼ੇ ਨੂੰ ਹੀ ਰਗੜੀ ਗਿਆ, ਅਸਲ ਦੇ ਵਿੱਚ ਚਿਹਰਾ ਤੇ ਆਪਣਾ ਗੰਦਾ ਸੀਗਾ, ਉਹਨੂੰ ਇਹ ਲੱਗਦਾ ਰਿਹਾ ਆਹ ਸ਼ੀਸ਼ਾ ਗੰਦਾ ਹੈ। ਸਤਿਗੁਰੂ ਕਹਿੰਦੇ ਤੂੰ ਆਪਣੇ ਆਪ ਨੂੰ ਸਾਫ ਕਰ ਲੈ, ਆਪਣੇ ਆਪ ਨੂੰ ਪਵਿੱਤਰ ਕਰੇਗਾ। ਜਿਹੋ ਜਿਹਾ ਚਸ਼ਮਾ ਤੁਸੀਂ ਅੱਖਾਂ ਤੇ ਲਾਓਗੇ ਤੁਹਾਨੂੰ ਜਗਤ ਉਹੋ ਜਿਹਾ ਦਿਸੂਗਾ। ਕਾਲਾ ਲਾਓਗੇ ਸਭ ਕੁਝ ਕਾਲਾ, ਨੀਲਾ ਲਾਓਗੇ ਸਭ ਕੁਝ ਨੀਲਾ। ਗੁਰੂ ਦੀ ਮਤ ਵਾਲਾ ਚਸ਼ਮਾ ਲਾਉਣਾ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਆਈ ਹੈ ਉਹ ਨਵੇਂ ਸਾਲ ਦੀ ਆਰੰਭਤਾ। ਜੇ ਨਹੀਂ ਉੱਠਦੇ ਸੀ ਬਸ ਅੱਜ ਤੋਂ ਸ਼ੁਰੂ ਕਰ ਲਈਏ, ਜੇ ਨਹੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਸੀ ਅੱਜ ਤੋਂ ਸ਼ੁਰੂ ਕਰ ਲਈਏ। ਸ਼ੁਕਰਾਨਾ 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 ਹੀ ਉਹਦੀ ਯਾਦ ਹੈ। ਸਤਿਗੁਰੂ ਪਾਤਸ਼ਾਹ ਜੀ ਰਹਿਮਤ ਕਰਨ ਆਓ, ਇਹ ਦੋ ਸ਼ਬਦ ਹੁੰਦੇ ਨੇ ਜਦੋਂ ਸਾਲ ਦੀ ਆਰੰਭਤਾ ਹੁੰਦੀ ਤੇ ਜਦੋਂ ਸਾਲ ਦੀ ਸੰਪੂਰਨਤਾ। ਉਦਾਂ ਤੇ ਅੱਜ ਸ਼ਾਮ ਦੇ ਵੀ ਦੀਵਾਨ ਰੱਖੇ ਗਏ ਨੇ, ਸ਼ਾਮ ਨੂੰ ਵੀ 8:15 ਤੋਂ 8:30 ਵਜੇ ਤੱਕ ਦਾਸ ਦੀ ਹਾਜ਼ਰੀ ਹੋਵੇਗੀ। ਸਤਿਗੁਰੂ ਕਿਰਪਾ ਕਰਨ ਆਓ ਇਹਨਾਂ ਦੋਹਾਂ, ਇੱਕ ਮੰਗਲ ਹੈ ਤੇ ਇੱਕ ਮਿੰਨਾ ਹੈ। ਤੁਹਾਨੂੰ ਬੇਨਤੀ ਵੀ ਕਰ ਦੇਣਾ, ਵੇਖੋ ਆਰੰਭ ਤਾਂ ਸਤਿਗੁਰੂ ਨੇ ਚੇਤ ਤੋਂ ਕੀਤੀ ਹੈ, ਚੇਤ ਦੇ ਅਰਥ ਨੇ ਚੇਤੇ ਕਰਨਾ। ਜਿਹੜੇ ਸਹਿਜ ਪਾਠ ਕਰਨ ਵਾਲੇ ਨੇ ਨਾ ਉਹ ਕਦੇ ਧਿਆਨ ਦੇਣਾ, ਜਦੋਂ ਪੜ੍ਹੋਗੇ ਨਾ ਤੁਸੀਂ ਚੇਤ, ਸਤਿਗੁਰੂ ਨੇ ਚੱਚੇ ਨੂੰ ਲਾਂ ਤੇ ਤੱਤਾ ਨਹੀਂ ਲਿਖਿਆ, ਸਤਿਗੁਰੂ ਨੇ ਲਿਖਿਆ ਚੱਚੇ ਨੂੰ ਲਾਂ ਤੇ ਤੱਤੇ ਸਿਹਾਰੀ। ਉਹਦਾ ਅਰਥ ਹੁੰਦਾ ਕਿਰਿਆ, ਤੂੰ ਚੇਤੇ ਕਰ ਰੱਬ ਨੂੰ ਤੇ ਕੀ ਕਰਨਾ, ਚੇਤ ਗੋਬਿੰਦ ਅਰਾਧੀਏ। ਜੇ ਤੂੰ ਉਹਨੂੰ ਚੇਤੇ ਕਰੇਗਾ ਕੀ ਮਿਲੇਗਾ, ਹੋਵੇ ਆਨੰਦ ਘਣਾ। ਮਾੜਾ ਮੋਟਾ ਨੀ, ਘਣਾ ਦੇ ਅਰਥ ਤੇ ਤੁਸੀਂ ਸਮਝਦੇ ਹੋ ਨਾ। ਸਤ ਸੰਗਤ ਜਿਸ ਦੀ ਗਿਣਤੀ ਮਿਣਤੀ ਨਹੀਂ ਹੋ ਸਕਦੀ, ਉਹ ਕਿਹੋ ਜਿਹਾ ਆਨੰਦ ਹੋਵੇਗਾ ਕਦੇ ਵਿਚਾਰਨਾ ਨਾ, ਕਿਹੋ ਜਿਹਾ ਆਨੰਦ ਹੋਵੇਗਾ ਨਾ। ਸਾਡੇ ਤੇ ਸਭ ਕੁਝ ਹੋਣ ਤੋਂ ਬਾਅਦ ਵੀ ਆਹ ਨੀ ਮਿਲਿਆ ਆਹ ਨੀ ਮਿਲਿਆ, ਉਹ ਕਿਹੋ ਜਿਹਾ ਆਨੰਦ ਹੋਵੇਗਾ। ਤੱਤੀ ਤਵੀ ਤੇ ਬਹਿ ਕੇ ਵੀ ਇਹੀ ਜਿਹਨਾਂ ਨੇ ਕਿਹਾ ਚੇਤ ਗੋਬਿੰਦਾਰਾ ਦੀ, ਇਹ ਕਹਿੰਦੇ ਨੇ ਤੇਰਾ ਕੀ ਆ ਮਿੱਠਾ ਲੱਗ ਹੈ, ਉਹ ਆਨੰਦ ਹੈ। ਅਸੀਂ ਹਲੇ ਉਸ ਆਨੰਦ ਤੋਂ ਵਾਂਝੇ ਹੈ, ਮੈਨੂੰ ਖਿਮਾ ਕਰਨਾ। ਉਹ ਆਨੰਦ ਉਹ ਵਾਲਾ ਹੈ, ਸਭ ਕੁਝ ਵਾਰ ਕੇ ਸਭ ਕੁਝ ਦੇਹ ਦਵਾ ਕੇ ਘਰ ਪਰਿਵਾਰ ਸਭ ਕੁਝ ਛੱਡ ਦਿੱਤਾ, ਸ਼ਹਾਦਤਾਂ ਘੋਗੀਆਂ, ਫਿਰ ਵੀ ਮਾਛੀਵਾੜੇ ਦੇ ਜੰਗਲ ਵਿੱਚ ਬਹਿ ਕੇ ਕਹਿੰਦੇ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉਡਣ। ਰੱਬ ਜੀ ਤੁਹਾਡੀ ਯਾਦ ਤੋਂ ਬਿਨਾ ਸੋਹਣੇ ਬਿਸਤਰ ਸੋਹਣੀਆਂ ਰਜਾਈਆਂ ਸੋਹਣੇ ਸੰਸਾਰ ਦੇ ਸੁੱਖ ਕੀ ਨੇ, ਜਿਵੇਂ ਕੋਈ ਭੈੜਾ ਰੋਗ ਲੱਗਿਆ। ਤੇ ਇਹ ਨਾ ਤੇ ਤੁਸੀਂ ਮੇਰੇ ਕਹਿਣ ਨਾਲ ਆਨੰਦ ਮਾਣ ਸਕਦੇ ਹੋ, ਮੈਂ ਕਹਾਂ ਤੇ ਤੁਹਾਨੂੰ ਪ੍ਰਾਪਤ ਹੋ ਜਾਏਗਾ, ਨਹੀਂ। ਇਹ ਤੇ ਜਿਨ ਇਹ ਚਾਖੀ
सोई जाने। ये जतन तुहानू अपने आप करना पैना। भाई गुरदास साहिब नूं कहिंदे ने खांड खांड कह जीबा स्वाद ना मिठो आवे। तुसी खंड खंड अपने मुंह तो कही चलो मिठा मिठा, तुहाडी जबान नहीं जे मिठी होण लगी। असल दे विच ते मिठा चक के तुहानू अपनी जबान ते रखना पैना ना। अगन अगन कह सीत ना विनाश है। तुहानू ठंड लगदी होवे तुसी कही चलो अग अग अग, ठंड उतर जूगी नहीं, अग दे नेड़े जाना पवेगा। बस परमात्मा भी ओही है, जिन्ना कोई नेड़े गया उन्हें उन्ना आनंद प्राप्त कर लिया। सतगुरु रहमत करन आओ, पवित्र बचना दी विचार नाल जुड़ना करिए। आप जी जिन्हें भी शरीर पातशाह जी दे हजूर जुड़े हो, घरां विच विदेशां विच बह के सरवण कर रहे हो, एक कथा रोज सिख टच तो लाइव चलती है, यूके तो ने भाई साहब जी जिहड़े रोज लाइव चलाउंदे ने, आप जी घरां दे विच बह के भी फेसबुक पेज है सिख टच, उत्थों आनंद माण सकदे। आओ प्यार सत्कार नाल सारे जपना करो जी सतनाम श्री वाहिगुरु साहिब जी। धन गुरु अर्जन देव पातशाह जी की रबी बख्शिश बारह महा सिरलेख है। बारह दे अर्थ गिणती दा बारह, महा दे अर्थ महीने। ये पहला भी सी जनवरी फरवरी। ते तुहानू बेनती कर दवां सियाने बैठे हो सारे, रब ने दिन अते रात बनाया सी, सूरज अते चंद्रमा बनाया सी। रब ने ना जनवरी बनाई, रब ने ना फरवरी बनाई, रब ने ना चेत बनाया, रब ने ना विसाख बनाया। सनातन मत वीर जेड़े ने उन्होंने चेत विसाख कर दिते, सावन कर दिता। उधर अंग्रेज वीरां ने जनवरी ते फरवरी किया। सोम मंगल भी रब ने नहीं बनाए, ये भी साढ़े बनाए हुए ने। पर मैं हैरान होना वा, रब ने ते सूरज चंद्रमा बना दिते, दिन अते रात बना दिती, बंदे ने दिन बनाए, बंदे ने महीने बनाए। ये अपने बनाए हुए दिनों तो ते महीनों तो डरी जाता है। बतेरे शनिचर बार नू डरदे ने। मैं कुछ भी वेखे मेरे कोल अज तो साल एक पहला एक गड्डी सीगी, मैं बेचनी सी, थोड़ा जा तंग करती सी, दस भी दिता सी। मैं कहे परेशानी, वो भाई साहब सिखां दे विचों ही सी जिन्हां ने लैनी। ते सतसंगत शुक्रवार नूं गल कोई फोन ते ओलैक्स ते फाती, मैं कहा जी बेचनी है। ते मेरे नाल गल करदे कहिंदे भाई साहब जी मैं कल नूं लै जांगा। मैं कहा जी ठीक है। असी मैं कहा अज गड्डी साढ़े कोल है, ते परिवार नाल असी बाहर निकले हुए सी। मैनू साढ़े अठ बजे फोन आ गया, कहिंदे भाई साहब जी मैं गड्डी अज ही लैके जानी। मैं कहा जी की गल? कहिंदे कल नू शनिचरवार है, असी शनिचरवार नू लोहा नहीं जे खरीददे, ते कहिंदे असी ते अज ही लैके जानी है। हुण इह कित्थों फसे आ असी? सतगुरु पातशाह जी ने यही भरम साढ़े मन विचों कढ़े ने। अज भी बहुत सिख ने, मैनू खिमा करना, मैं हथ जोड़ के माफी मंगदा जेडे अज तक भी शनिचरवार के चक्कर विच फसे हुए ने, जेडे अज भी शनिचरवार नू काली दाल ते तेल दी बोतल चक के तुरे हुंदे। ए नहीं कि गुरु घरे नहीं चढ़ाउणा, होर दिन बतेरे ने, बिल्कुल ठीक है लंगर विच सब कुछ पवेगा, पर जे तुसी मुखी ओनू रख रहे हो फिर सत संगत तुसी गुरु दे सामने थोड़ी झुके झुके ते तुसी ओदे सामने खोना। विचारीए कदे ये जेड़े धन गुरु अर्जन देव पातशाह जी नूं भी उच्चारण करने पे ना, इहदा कारण सी असल विच होंदा की है। डॉक्टर पहला ना मरीज की बीमारी वेखदा है, बीमारी वेखण तो बाद ही उहने दवा देनी है। सतगुरु पातशाह जी ने वेख्या दुनिया ते महीनिया ते दिनां दे चक्कर दे विच बीमार पई हुई है, फिर इन्हां नूं दवाई दई है। आपां ते सहज पाठ करदे नहीं ना, वेखो असी नहीं ठेका लिया, जां सतगुरु ने साडी ड्यूटी नहीं लाई कि असी कथा करिए, असी तुहानू पाठ करके सुनाइए। जिथे रुमाले देंदे हो ना गुरु ग्रंथ साहिब नूं, रुमाला चक के बाणी पढ़िया भी करिया करो। बाणी दिन रहण भी है, बाणी सद संगत सत वार भी है धन गुरु ग्रंथ साहिब जी दे विच। सारे महीनिया की गल, सारे दिनों की गल की, एतवार नू की करना सिख ने, मंगलवार नू की करना, कदे सहज पाठ करो। समा नहीं मैनू इजाजत देंदा, नहीं तो एक एक नुकते की विचार हो सकती है। बाणी दिन रहन, बाणी पहरे,
ਕਿਹੜੇ ਪਹਿਰ ਕੀ ਕਰਨਾ ਹੈ ਸਿੱਖ ਨੇ, ਸਤਿਗੁਰੂ ਨੇ ਸਭ ਕੁਝ ਸਾਨੂੰ ਦੱਸਿਆ। ਹੁਣ ਵੇਖੋ ਕਹਿੰਦੇ ਮੈਂ ਕਿਹਾ ਜੀ ਮੈਂ ਤੇ ਨਹੀਂ, ਕਹਿੰਦੇ ਫਿਰ ਮੈਂ ਐਤਵਾਰ ਨੂੰ ਲੈ ਜਾਊਂਗਾ, ਕਹਿੰਦੇ ਕੱਲ ਨੂੰ ਤੇ ਲੈਣੀ ਹੁੰਦੀ ਹੈ। ਇੱਥੇ ਤੱਕ ਆਪਾਂ ਫਸੇ ਬੈਠੇ, ਕਿਉਂ ਆਏ ਇਹ ਸਾਰੇ ਭਰਮ? ਸਤਿਗੁਰੂ ਨੇ ਬਾਣੀ ਵਿੱਚ ਕਿਹਾ ਥਿੱਤੀ ਵਾਰ ਸੇਵੈ ਮੁਗਦ ਗਵਾਰ, ਕਹਿੰਦੇ ਜਿਹੜਾ ਥਿੱਤਾਂ ਅਤੇ ਵਾਰਾਂ ਦੇ ਚੱਕਰ ਵਿੱਚ ਪੈਂਦਾ ਬਾਣੀ ਕਹਿੰਦੀ ਉਹ ਮਹਾਂਮੂਰਖ ਤੇ ਗਵਾਰ ਹੈ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਤੂੰ ਰੱਬ ਨੂੰ ਚੇਤੇ ਕਰੀ ਤੇਰੇ ਲਈ ਹਰ ਇੱਕ ਦਿਨ ਸੋਹਣਾ ਖੈ ਸੁਚੱਜਾ ਖੈ ਤੈਨੂੰ ਸੁੱਖ ਦੇਣ ਵਾਲਾ ਹੈ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਜਿਸ ਦਿਨ ਤੂੰ ਰੱਬ ਨੂੰ ਭੁਲਾਵੇਗਾ ਫਿੱਟ ਭਲੇਰੀ ਰੁੱਤ, ਕਹਿੰਦੇ ਉਹ ਰੁੱਤ ਫਿਟਕਾਰ ਯੋਗ ਹੈ, ਉਹ ਦਿਨ ਹੀ ਬੇਕਾਰ ਹੈ। ਸਤਸੰਗਤਾ ਦਿਨ ਮਾੜੇ ਚੱਕਰ ਦੇ ਵਿੱਚ ਚੰਗੇ ਦੇ ਬੁੱਧ ਕੰਮ ਸ਼ੁੱਧ ਕਹਿੰਦੇ ਨੇ। ਦਾਸ ਬੇਨਤੀ ਕਰਦਾ ਗੁਆਂਢ ਦੇ ਵਿੱਚ ਕਿਸੇ ਨੂੰ ਮਾੜਾ ਬੋਲ ਦੇਣਾ, ਬੁੱਧਵਾਰ ਵਾਲੇ ਦਿਨ ਭੈੜੇ ਬੋਲ ਬੋਲ ਦੇਣਾ, ਜਦੋਂ ਮੂੰਹ ਤੇ ਸਾਧ ਸੰਗਤ ਉਹਨੇ ਦੋ ਚਾਰ ਮਾਰਨੇ ਨਾ, ਆਪੇ ਪਤਾ ਚੱਲ ਜੂਗਾ ਬੁੱਧ ਕੰਮ ਸ਼ੁੱਧ ਹੁੰਦਾ ਕਿ ਕੀ ਹੁੰਦਾ ਹੈ। ਗੱਲ ਤੇ ਇਹ ਨਾ, ਸਾਡਾ ਕਰਮ ਕਿਹੋ ਜਿਹਾ ਹੈ? ਬੁੱਧ ਨੇ ਨੀ ਕੁਝ ਸ਼ੁੱਧ ਕਰਨਾ ਗਾ, ਸਾਡੇ ਕਰਮ ਨੇ ਹੀ ਸਾਨੂੰ ਅੱਗੇ ਲੈ ਕੇ ਜਾਣਾ ਹੈ। ਸਤਿਗੁਰੂ ਉਹੀ ਕਹਿ ਰਹੇ ਨੇ ਅੱਜ, ਮਾਂਜ ਮਹਿਲਾ ਪੰਜਵਾਂ ਘਰ ਚੌਥਾ, ਚੌਥੇ ਘਰ ਦੇ ਵਿੱਚ ਗਾਉਣ ਦੀ ਹਿਦਾਇਤ ਹੈ। ਇੱਕ ਓਵੰਕਾਰ ਸਤਿਗੁਰ ਪ੍ਰਸਾਦ ਉਹ ਪਰਮਾਤਮਾ ਇੱਕ ਹੈ, ਸ੍ਰਿਸ਼ਟੀ ਦੇ ਜ਼ਰੇ ਜ਼ਰੇ ਵਿੱਚ ਵਸਿਆ, ਕਣ ਕਣ ਵਿੱਚ ਵਸਿਆ ਹੈ। ਗੁਰੂ ਦੀ ਕਿਰਪਾ ਸਦਕਾ ਉਹਦੀ ਬਖਸ਼ਿਸ਼ ਨੂੰ, ਉਹਦੀ ਰਹਿਮਤ ਨੂੰ ਮਾਣਿਆ ਜਾ ਸਕਦਾ ਹੈ। ਅੱਗੇ ਹੁਣ ਬਚਨ ਕਹਿ ਰਹੇ ਨੇ ਸਤਿਗੁਰ, ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮਿਲੋ ਰਾਮ। ਅਸੀਂ ਆਪਣੇ ਕਰਮ ਕਰਕੇ ਰੱਬ ਤੋਂ ਦੂਰ ਹੋਏ ਹਾਂ, ਰੱਬ ਨੇ ਨੀ ਸਾਨੂੰ ਦੂਰ ਕੀਤਾ। ਤੁਸੀਂ ਪੜ੍ਹਦੇ ਹੋ ਨਾ ਇਤਿਹਾਸ, ਜਦੋਂ ਮੁਕਤਸਰ ਸਾਹਿਬ ਦੀ ਜੰਗ ਹੋਈ ਨਾ, ਭਾਈ ਮਹਾਂ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕਹਿ ਰਹੇ, ਸਤਿਗੁਰੂ ਸਾਡੀ ਟੁੱਟੀ ਗੰਢ ਲਓ। ਹੱਥ ਜੋੜ ਕੇ ਹੀ ਕਿਹਾ ਸੀ ਭਾਈ ਸਾਹਿਬ ਨੇ ਵੀ ਕਿਰਤ ਕਰਮ ਕੇ ਵਿਛੜੇ, ਅਸੀਂ ਆਪਣਾ ਇੱਕ ਕਰਮ ਕਰ ਬੈਠੇ, ਅਸੀਂ ਕਹਿ ਬੈਠੇ ਤੂੰ ਸਾਡਾ ਗੁਰੂ ਨੀ ਤੇ ਅਸੀਂ ਤੇਰੇ ਸਿੱਖ ਨੀ। ਧੰਨ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਫਿਰ ਵੀ ਛਾਤੀ ਨਾਲ ਲਾ ਕੇ ਕਿਹਾ ਸੀ, ਕਹਿੰਦੇ ਮਹਾਂ ਸਿੰਘ ਤੇ ਬਾਕੀ ਤੁਸੀਂ ਜਿੰਨੇ ਵੀ ਹੋ, ਤੁਸੀਂ ਕਿਹਾ ਕਿ ਤੂੰ ਸਾਡਾ ਗੁਰੂ ਨੀ ਤੇ ਅਸੀਂ ਤੇਰੇ ਸਿੱਖ ਨੀ। ਮੈਂ ਤੇ ਕਦੇ ਕਿਹਾ ਹੀ ਨੀ ਕਿ ਤੁਸੀਂ ਮੇਰੇ ਸਿੱਖ ਨੀ ਤੇ ਮੈਂ ਤੁਹਾਡਾ ਗੁਰੂ ਨੀ, ਮੇਰਾ ਤੇ ਬੂਹਾ ਖੁੱਲਾ ਹੀ ਹੈ। ਰੱਬ ਕਦੇ ਨੀ ਕਹਿੰਦਾ, ਅਸਲ ਦੇ ਵਿੱਚ ਸਾਡੇ ਕਰਮ ਨੇ ਨਾ, ਸਾਡਾ ਕਰਮ ਹੀ ਸਾਨੂੰ ਸੱਚ ਤੋਂ ਦੂਰ ਲੈ ਕੇ ਜਾਂਦਾ। ਫਿਰ ਯਤਨ ਕਰਨਾ ਜੀ, ਕਰਮ ਹੀ ਵਿਛੋੜਾ ਪਾਉਂਦਾ ਹੈ ਤੇ ਕਰਮ ਹੀ ਸਾਧ ਸੰਗਤ ਮਿਲਾਪ ਕਰਾਉਂਦਾ ਹੈ। ਆਪਣੇ ਘਰ ਦੇ ਰਿਸ਼ਤਿਆਂ ਦੇ ਵਿੱਚ ਵੀ ਵੇਖ ਲੈਣਾ, ਕਈ ਵਾਰੀ ਸਾਡੇ ਕੋਲੋਂ ਇਹੋ ਜਿਹੇ ਕਰਮ ਹੋ ਜਾਂਦੇ ਨੇ, ਇੱਕ ਬੱਚੀ ਜਾਂ ਇੱਕ ਬੱਚਾ ਮਾਂ ਪਿਓ ਕਹਿੰਦੇ ਸਾਡੇ ਮੱਥੇ ਨਾ ਲੱਗੀ, ਉਹੀ ਬੱਚਾ ਜਦੋਂ ਆਪਣੇ ਆ ਕੇ ਕਿਤੇ ਦੀ ਖਿਮਾ ਮੰਗ ਲਵੇ, ਹੱਥ ਜੋੜ ਲਵੇ, ਉਹੀ ਮਾਂ ਪਿਓ ਹੁੰਦੇ ਨੇ। ਜੈਸਾ ਬਾਲਕ ਭਾਏ ਸਿਪਾਹੀ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁਰ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ, ਫਿਰ ਅਗਲੇ ਰਾਹ ਤੇ ਕਹਿ ਪਰ ਤੂੰ ਕਬੂਲ ਲੈ ਕੇ ਮੇਰੇ ਕੋਲ। ਹੁਣ ਇੱਥੇ ਸਤਿਗੁਰੂ ਕਬੂਲਣ ਲਈ ਕਹਿੰਦੇ ਨੇ ਕਿਰਤ ਕਰਮ ਕੇ ਵਿਛੜੇ, ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਰੱਬ ਜੀ ਤੁਹਾਡੇ ਤੋਂ ਵਿਛੜੇ ਹਾਂ, ਕਰ ਕਿਰਪਾ ਮਿਲੋ ਰਾਮ, ਤੇ ਤੁਸੀਂ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲਓ। ਕਿਰਪਾ ਕਿਸ ਨੂੰ ਮਿਲਦੀ ਹੈ? ਕਿਰਪਾ ਸਤ ਸੰਗਤ ਉਸ ਨੂੰ ਮਿਲਦੀ ਹੈ ਜਿਹੜਾ ਸਤ ਸੰਗਤ ਘੇਰੇ ਦੇ ਵਿੱਚ ਆ ਜਾਵੇ। ਇੱਕ ਘਟਨਾ ਦਾ ਸਾਂਝੀ ਕਰਦਾ ਹੁੰਦਾ, ਉਹ ਪਿਓ ਪੁੱਤ ਨਾ ਜੀ ਕਿਸੇ ਵਿਆਹ ਸਮਾਗਮ ਵਿੱਚ ਗਏ, ਹੁਣ ਅਸੀਂ ਸਮਾਗਮ ਹੀ ਕਹਿ ਦਿੰਦੇ ਸਾਡੀ ਭਾਸ਼ਾ, ਐਂ ਕਹਿ ਲਈ ਵਿਆਹ ਦੇ ਵਿੱਚ ਗਏ, ਕਿਤੇ ਹੁੰਦਾ ਹੀ ਹੈ ਨਾ ਜੀ। ਅੱਜ ਵੀ ਸਾਡੇ ਕੋਲੇ ਦੋ ਨੇ ਇੱਥੇ, ਤੇ ਉੱਥੇ ਉਹ ਫੋਟੋਗ੍ਰਾਫਰ ਫੋਟੋਆਂ ਖਿੱਚਦੇ ਸੀਗੇ, ਜਦੋਂ ਖਿੱਚਦੇ ਸੀਗੇ ਉਹ ਪਿਓ ਪੁੱਤ ਜਦੋਂ ਅੰਦਰ ਐਂਟਰ ਕਰਨ ਲੱਗੇ ਨਾ, ਫਲੈਸ਼ ਵੱਜਦੀ ਹੈ ਨਾ ਜੀ, ਐਂ ਕਰਕੇ ਦਿਸਦੀ ਹੁੰਦੀ ਆ, ਉੱਧਰ ਵੀ ਫਲੈਸ਼ ਵੱਜੀ। ਉਹ ਬੱਚਾ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ, ਕਹਿੰਦੇ ਪਾਪਾ ਆਪਣੀ ਵੀ ਫੋਟੋ ਖਿੱਚੀ ਗਈ। ਉਹਦਾ ਪਿਓ ਕਹਿੰਦਾ ਪੁੱਤ ਨਹੀਂ, ਕਹਿੰਦਾ ਨਹੀਂ ਪਿਤਾ ਜੀ, ਉਹ ਲਾਈਟ ਵੱਜੀ ਮੇਰੀ ਅੱਖਾਂ ਤੇ, ਮੇਰੇ ਤੇ ਅੱਖਾਂ ਵੀ ਐਂ ਹੋ ਗਈ। ਨਹੀਂ, ਬੱਚਾ ਹੁਣ ਛੋਟਾ ਸੀ, ਬਹਿਸ ਕਰਦਾ ਹੈ, ਕਹਿੰਦਾ ਜੀ ਖਿੱਚੀ ਗਈ ਕਿ ਮੈਨੂੰ ਅੰਕਲ ਨੂੰ ਮਿਲਾਓ, ਮੈਂ ਪੁੱਛਦਾ ਅੰਕਲ ਨੂੰ। ਜਦੋਂ ਕੋਲੇ ਗਿਆ, ਅੰਕਲ ਜੀ ਹੁਣ ਅਸੀਂ ਬਾਹਰੋਂ ਨਾ ਅੰਦਰ ਆਏ,
ਤੇ ਤੁਸੀਂ ਫੋਟੋਆਂ ਖਿੱਚ ਰਹੇ ਸੀ, ਸਾਡੀ ਵੀ ਫੋਟੋ ਆ ਗਈ। ਕਹਿੰਦੇ ਜੀ ਕਦ? ਕਹਿੰਦੇ ਹੁਣੇ ਚੈੱਕ ਕੀਤੀ। ਕਹਿੰਦੇ ਨਹੀਂ। ਬੱਚਾ ਕਹਿੰਦਾ ਹੈ ਆਈ ਹੋਵੇਗੀ, ਉਹ ਫਲੈਸ਼ ਵੱਜੀ। ਕੈਮਰੇ ਵਾਲਾ ਹੱਸ ਪਿਆ, ਕਹਿੰਦੇ ਪੁੱਤਰ ਜੀ ਜਦੋਂ ਅਸੀਂ ਫੋਟੋਆਂ ਖਿੱਚਦੇ ਹਾਂ ਨਾ, ਸਾਹਮਣੇ ਕੁਝ ਬੰਦੇ ਬੈਠੇ ਹੁੰਦੇ ਨੇ, ਉਹਨਾਂ ਦੇ ਪਿੱਛੇ ਵੀ ਹੁੰਦੇ ਨੇ, ਉਹਨਾਂ ਦੇ ਅੱਗੇ ਵੀ, ਜਿਨ੍ਹਾਂ ਦੀ ਅਸੀਂ ਫੋਟੋ ਖਿੱਚਦੇ ਹਾਂ। ਤੁਸੀਂ ਵੇਖਿਆ ਹੋਣਾ ਨਾ ਕੈਮਰੇ ਵਾਲੇ ਨੂੰ ਐਂ ਕਰਕੇ ਕਰਦਾ, ਇੱਧਰ ਖੋ ਜਾਓ ਇੱਧਰ, ਫਿਰ ਉਹ ਪੂਰੀ ਇੱਕ ਰੇਂਜ ਵਿੱਚ ਲਿਆ ਕੇ ਫੋਟੋ ਖਿੱਚਦਾ। ਕਹਿੰਦੇ ਪੁੱਤਰ ਜੀ ਫੋਟੋ ਜਦ ਅਸੀਂ ਖਿੱਚਦੇ ਲਾਈਟ ਤੇ ਬਹੁਤਿਆਂ ਨੂੰ ਦਿਸਦੀ ਹੈ, ਪਰ ਕੈਮਰੇ ਦੇ ਵਿੱਚ ਉਹਨਾਂ ਦੀ ਉਹ ਆਉਂਦੀ ਹੈ ਜਿਹੜੇ ਕੈਮਰੇ ਦੀ ਰੇਂਜ ਵਿੱਚ ਹੁੰਦੇ ਨੇ। ਧਿਆਨ ਦੇਣਾ ਜੀ, ਜਿਹੜੇ ਕੈਮਰੇ ਦੀ ਰੇਂਜ ਵਿੱਚ ਹੁੰਦੇ ਨੇ। ਪੁੱਤਰ ਜੀ ਤੁਸੀਂ ਤੇ ਤੁਹਾਡੇ ਪਿਤਾ ਜੀ ਕੈਮਰੇ ਦੀ ਰੇਂਜ ਵਿੱਚ ਨਹੀਂ ਸੀਗੇ, ਫਲੈਸ਼ ਤੇ ਵੱਜੀ ਹੈ, ਫੋਟੋ ਨਹੀਂ ਆਈ। ਅਸਲ ਦੇ ਵਿੱਚ ਉਹ ਵਿਦਵਾਨ ਸਮਝਾਉਣਾ ਚਾਹੁੰਦਾ, ਕਿਰਪਾ ਉਦੋਂ ਮਿਲੇਗੀ ਜਦੋਂ ਤੁਸੀਂ ਗੁਰੂ ਦੇ ਰੇਂਜ ਵਿੱਚ, ਗੁਰੂ ਦੇ ਘੇਰੇ ਵਿੱਚ ਆ ਜਾਓਗੇ। ਫਲੈਸ਼ਾਂ ਤੇ ਵੱਜਦੀਆਂ ਰਹਿੰਦੀਆਂ। ਅੱਜ ਮੈਂ ਗੁਰੂ ਘਰੇ ਉਹ ਕਥਾ ਸੁਣ ਕੇ ਆਇਆ, ਅੱਜ ਮੈਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੁਣੀ, ਸੁਣੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਪਰ ਫਿਰ ਵੀ ਤੂੰ ਅਗਲੇ ਦਿਨ ਜਾ ਕੇ ਆਪਣੇ ਕੇਸ ਕਤਲ ਕਰਾਉਂਦਾ ਪਿਆ, ਰੇਂਜ ਵਿੱਚ ਤੇ ਆਇਆ ਹੀ ਨਹੀਂ ਨਾ। ਰੇਂਜ ਵਿੱਚ ਆਉਣ ਦੇ ਅਰਥ ਇਹ ਨੇ ਗੁਰੂ ਦੇ ਹੁਕਮ ਵਿੱਚ ਆ ਜਾਣਾ। ਵੇਖੋ ਤੁਸੀਂ, ਉਦਾਹਰਣ ਸੌਖੀ ਹੈ ਬਿਲਕੁਲ। ਬਾਬਾ ਸ੍ਰੀ ਚੰਦ ਲਖਮੀ ਦਾਸ ਪੁੱਤਰ ਨੇ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਰੇਂਜ ਵਿੱਚ ਆ ਗਏ, ਹੁਕਮ ਵਿੱਚ ਆਏ, ਗੁਰਗੱਦੀ ਬਖਸ਼ਿਸ਼ ਕਿਰਪਾ ਉਹਨਾਂ ਨੂੰ ਮਿਲ ਗਈ, ਸਗੇ ਪੁੱਤਰਾਂ ਨੂੰ ਨਹੀਂ ਮਿਲੀ। ਆਪਾਂ ਸਾਰੇ ਆਉਂਦੇ ਹਾਂ ਗੁਰੂ ਘਰ, ਸਤਿਗੁਰੂ ਰਹਿਮਤ ਕਰਨ ਸਾਡਾ ਸਾਰਿਆਂ ਦਾ ਆਇਆ ਪ੍ਰਮਾਣ ਹੋਵੇ। ਇਹ ਨਹੀਂ ਕਿ ਤੁਹਾਨੂੰ ਸੁੱਖ ਨਹੀਂ ਮਿਲੇਗਾ। ਦਾਤਾ ਜੀ ਬਾਣੀ ਵਿੱਚ ਕਹਿੰਦੇ ਨੇ ਕਹਿਤ ਸੁਣਤ ਸਭੇ ਸੁਖ ਪਾਵੇਂ। ਤੁਸੀਂ ਬਾਣੀ ਪੜ੍ਹਨਾ, ਤੁਸੀਂ ਬਾਣੀ ਸੁਣਨਾ, ਕਹਿਤ ਸੁਣਤ ਸਭੇ ਸੁਖ ਪਾਵੇਂ, ਤੁਹਾਨੂੰ ਸੁੱਖ ਮਿਲਣਗੇ। ਪਰ ਇਹ ਵੀ ਕਹਿੰਦੇ ਮਾਨਤ ਪਾਏ ਨਿਧਾਨਾ, ਜਿਹੜਾ ਗੁਰੂ ਦਾ ਬਚਨ ਮੰਨ ਲੂਗਾ ਉਹਨੂੰ ਨਾਮ ਦਾ ਖਜ਼ਾਨਾ ਮਿਲੂਗਾ, ਉਹਨੂੰ ਬਖਸ਼ਿਸ਼ ਦਾ ਖਜ਼ਾਨਾ ਮਿਲੂਗਾ। ਫਰਕ ਇੰਨਾ ਹੀ ਹੈ। ਇਹ ਨਾ ਸਮਝਣਾ ਰੱਬ ਭਗਤਾਂ ਨੂੰ ਜ਼ਿਆਦਾ ਪਿਆਰ ਕਰਦਾ, ਰੱਬ ਤੇ ਇੱਕ ਬਲਦੀ ਹੋਈ ਅੱਗ ਵਾਂਗਰ ਹੈ, ਜਿਹੜਾ ਜਿੰਨਾ ਨੇੜੇ ਜਾਵੇਗਾ ਉਹਨੂੰ ਉਨਾ ਨਿੱਘ ਮਿਲ ਜਾਏਗਾ। ਇਹ ਨਾ ਸਮਝਣਾ ਕਿ ਰੱਬ ਕਿਸੇ ਨਾਲ ਵਿਤਕਰਾ ਕਰਦਾ। ਹੁਣ ਉਹ ਕੈਮਰੇ ਵਾਲਾ ਕਹਿੰਦਾ ਹੈ ਪੁੱਤਰ ਜੀ ਤੁਸੀਂ ਰੇਂਜ ਵਿੱਚ ਨਹੀਂ ਸੀ, ਪਿਛਲਿਆਂ ਨੂੰ ਵੀ ਦਿਸਦੀ ਹੈ, ਸੱਜੇ ਖੱਬੇ ਵਾਲਿਆਂ ਨੂੰ ਵੀ ਦਿਸਦੀ ਹੈ ਲਾਈਟ ਜੀ, ਕੈਮਰੇ ਦੇ ਵਿੱਚ ਤੇ ਉਹੀ ਆਉਂਦੇ ਨੇ ਜਿਹੜੇ ਰੇਂਜ ਵਿੱਚ ਆ ਜਾਂਦੇ ਨੇ। ਇੱਕ ਇਹਦੇ ਤੋਂ ਅੱਗੇ ਹੋਰ ਨੁਕਤਾ ਉਹ ਵੀ ਸਮਝ ਲੈਣਾ। ਮੈਨੂੰ ਇੱਕ ਵੀਰ ਮਿਲਿਆ ਆਈਫੋਨ ਉਹਦੇ ਕੋਲੇ, ਮੈਨੂੰ ਕਹਿੰਦਾ ਭਾਈ ਸਾਹਿਬ ਇੱਕ ਮੈਸੇਜ ਕਰ ਦੋਗੇ, ਮੈਂ ਜਾਣਦਾ ਵੀ ਹਾਂ ਉਹਨੂੰ। ਮੈਂ ਕਿਹਾ ਜੀ ਕੀ ਗੱਲ, ਆਈਫੋਨ ਤੁਸੀਂ ਲਿਆ? ਕਹਿੰਦੇ ਇੰਗਲਿਸ਼ ਵਿੱਚ ਲਿਖਣਾ, ਕਿੰਨੀ ਪੜ੍ਹਿਓ? ਕਹਿੰਦਾ ਜੀ ਮੈਂ 8 ਪੜ੍ਹਿਆ। ਮੈਂ ਕਿਹਾ ਫਿਰ ਤੁਸੀਂ ਮੈਸੇਜ ਕਿਉਂ ਨਹੀਂ ਟਾਈਪ ਕਰ ਸਕਦੇ? 8 ਪੜ੍ਹ ਕੇ ਮੈਂ ਕਿਹਾ ਇੰਨਾ ਕੁ ਤਾਂ ਹੁੰਦਾ ਚੰਡੀਗੜ੍ਹ ਪੜ੍ਹੇ ਨਾਲੇ। ਖੈਰ ਚਲੋ ਦੂਜੇ ਸਰਕਾਰੀ ਸਕੂਲ ਸੀਗਾ ਪਰ ਪੜ੍ਹਾਈ ਤੇ ਉੱਥੇ ਵੀ ਜਾਂਦੀ ਸੀ। ਮੈਂ ਕਿਹਾ 8ਵੀਂ ਤੱਕ ਕਿੱਦਾਂ ਪਹੁੰਚ ਗਏ? ਕਹਿੰਦੇ ਮੈਂ ਦੱਸਦਾ ਤੁਹਾਨੂੰ। ਕਹਿੰਦੇ ਜਦ ਰਿਜ਼ਲਟ ਆਉਂਦਾ ਸੀ ਨਾ, ਮੇਰੀ ਮੈਡਮ ਮੈਨੂੰ ਕਿਹਾ ਕਰਦੀ ਸੀ, ਕਹਿੰਦੇ ਵੇਖ ਹਰਵਿੰਦਰ ਸਿੰਘ, ਕਹਿੰਦੇ ਕਾਪੀ ਕੁਪੀ ਚ ਤਾਂ ਤੂੰ ਕੁਝ ਨਹੀਂ ਲਿਖਿਆ ਗਾ, ਇਹਦੀ ਤੇਰੀ ਪੜ੍ਹਾਈ ਪੜੂਈ ਇੰਨੀ ਵਧੀਆ ਨਹੀਂ ਹੈਗੀ। ਕਹਿੰਦੇ ਫੇਰ? ਕਹਿੰਦੇ ਪਰ ਤੂੰ ਕਦੇ ਵੀ ਅਬਸੈਂਟ ਨਹੀਂ ਹੁੰਦਾ, ਤੇਰੀ ਹਾਜ਼ਰੀਆਂ ਪੂਰੀਆਂ ਨੇ, ਤੇ ਤੇਰੀਆਂ ਹਾਜ਼ਰੀਆਂ ਵੇਖ ਕੇ ਮੈਂ ਤੈਨੂੰ ਪਾਸ ਕਰਨ ਲੱਗੀ ਹਾਂ। ਉਦੋਂ ਮੈਨੂੰ ਨੁਕਤਾ ਸਮਝ ਆਇਆ, ਸਿੱਖਾ ਤੂੰ ਘੱਟੋ ਘੱਟ ਗੁਰੂ ਘਰ ਆ ਕੇ ਹਾਜ਼ਰੀ ਤੇ ਭਰਿਆ ਕਰ, ਰੋਜ਼ ਸੰਗਤ ਵਿੱਚ ਆ ਕੇ ਜੁੜਿਆ ਕਰ। ਜੇ ਇੱਕ ਸੰਸਾਰੀ ਟੀਚਰ ਪਾਸ ਕਰ ਸਕਦਾ ਇਹ ਤੇ ਬਖਸ਼ਿਸ਼ਾਂ ਦਾ ਦਾਤਾ ਹੈ, ਤੂੰ ਰੋਜ਼ ਹਾਜ਼ਰੀ ਭਰਿਆ ਕਰ, ਰੱਬ ਦੇ ਘਰੇ ਤੂੰ ਵੀ ਪਾਸ ਹੋ ਜਾਏਗਾ। ਸਮਝਣਾ ਇਸ ਨੁਕਤੇ ਨੂੰ। ਸਤਿਗੁਰੂ ਕਹਿੰਦੇ ਨੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੇ ਕਿੱਦਾਂ ਜੀ ਹਾਲਾਤ ਕਿਨੇ, ਚਾਰ ਕੁੰਟ ਦਸ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਇੱਕ ਥਾਂ ਨੀ, ਚਾਰ ਕੁੰਟ, ਚਾਰੇ ਕੋਨਿਆਂ ਵਿੱਚ, ਦਹ ਦਿਸ, ਦਹ ਦੇ ਅਰਥ ਸਦ ਸੰਗਤ, ਦਸ ਤੇ ਦਿਸ ਦੇ ਅਰਥ ਦਿਸ਼ਾ। ਚਾਰ ਕੋਨੇ ਹੋ ਗਏ, ਚਾਰ ਦਿਸ਼ਾਵਾਂ ਹੋ ਗਈਆਂ, 8 ਧਰਤੀ ਤੇ ਅਸਮਾਨ, ਇਹ 2 ਮਿਲਾ ਕੇ ਪੂਰੇ 10 ਹੋ ਜਾਂਦੇ ਨੇ। ਚਾਰ ਦਿਸ਼ਾਵਾਂ, ਚਾਰ ਇਹ ਹੋ ਗਈਆਂ ਜੀ, ਫਿਰ ਚਾਰ ਨੁਕਰਾਂ ਕੋਨੇ ਹੋ ਗਏ, 8 ਧਰਤੀ ਤੇ ਅਸਮਾਨ, 2 ਮਿਲਾ ਕੇ ਇਹ 10 ਹੋ ਜਾਂਦੇ ਨੇ। ਸਤਿਗੁਰੂ ਕਹਿੰਦੇ ਚਾਰ ਕੁੰਟ ਦਹ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਮਾਲਕ ਜੀ ਕਿੱਥੇ ਢੋਈ ਨਹੀਂ ਮਿਲੀ, ਕਿੱਥੇ ਅੰਦਰ ਟਿਕਿਆ ਹੀ ਨਹੀਂ,
हुण तुहाडी शरण विच आए वेख ही लैण। बाणी कहिंदी है मैं चारे कुंडा पालियां तुद जेवड ना साइयां। सच है जिधर मर्जी घूम लैणा। ते तुहानूं इक बेनती करांगा गुरु घर दा कुकर होण दे नाते, जिसनों धन गुरु ग्रंथ साहिब पातशाह जी के 1430 अंगां दे विचों नहीं ना